इधर साहबजादा बाबा अजीत सिंह ते बाबा जुझार सिंह जी महाराज कलगीधर पातशाह दे फरजंद बाबा अजीत सिंह जी दे मन विच आई अब जीवन को कुछ धर्म नाही कहंदे हुण जीवन दा धर्म नहीं है हुण धर्म है जंग दे मैदान विच छत्री दा पुत्तर बन के जूझण दा हुण जीवना धर्म नहीं है क्योंकि जे जीवदे आ पत लथी जावे ते फिर उस जीवन दा काम ही की रह जांदा है कहंदे हुण जंग दे मैदान विच मरना ही साडा धर्म है पुत्तर जीवे लड़ पिता मराही कहंदे पुत्तर जीवे ते प्यो लड़ के मर जे फिर इहो जे पुत दा की फायदा होया बाबा अजीत सिंह जी सोचदे मन च वी पुत्तरां दे हुंदिआं प्यो लड़ के मर जे फिर पुत्तर दा की फायदा होया कहंदे हुण पहला धर्म है पुत्रां दा लड़ के मरना अभिमन्यु मुयो पित अर्जन जीवत कहंदे अर्जन दे जीवदिआं उहदा पुत अभिमन्यु मरिया कि नहीं मरिया जंग दे विच इह गल वखरी है कि अभिमन्यु दे मरण तों बाद अर्जन रोया सी भूबां मार मार के ते तनक सुट बैठा सी इत्थे पुत्र जंग दे मैदान च शहीद हुंदे ने ते बाजां वाले कलगीधर गल च पल्लू पा के निरंकार दा शुकराना करदे फर्क सी अर्जन ते दशमेश पातशाह दा उदाहरण वजों भावें कह रहे ने कहंदे पिता दे जीवदिआं अर्जन दे जीवदिआं ओदा पुत अभिमन्यु जंग दे मैदान च लड़ मरिया मेघनाद मोयो रावण थीवत रावण दे हुंदिआं ओदा पुत मेघनाद जंग दे मैदान विच लड़ मरिया रीत यही छत्रियन की कहे छत्रियां दी रीत है जंग दे मैदान दे विच पिता दे हुंदिआं पुत रणभूमि विच लड़ के शहीदी पावे प्राण पिता हम मोहरे दहे असी वी अपने पिता दे सनमुख अपने प्राण त्यागणे हन फड़ते गो होए बाहर तायो साहिबजादा बाबा अजीत सिंह जी अपने नाल कुछ सिखां दा जथा लैके रणभूमि जंग दे मैदान विच लड़े आगे अड़ियो सो मार गिरायो जेड़ा भी बाबा अजीत सिंह दे सामने अड़िया ओनू मार के रणभूमि विच सुट दिता डकरे डकरे करके उस पासे होए गयो उजाड़ा जिधर बाबा अजीत सिंह जी गए उधर तो उजाड़ ही करते जाते हैं लाशां दे जिवें टुकड़े टुकड़े जे कीते हुए रणभूमि विच कहिंदे खिंडे ही नजर आउंदे आ जिधर बाबा अजीत सिंह जी जांदे आ वढदे उन जानियो दल आए पयो सारा जाणिया के दुश्मनां दा सारा दल आ गया दोहरा गर्द गुबारे मद ते पर को सुजे नया कहते इना मिट्टी कट्टा गर्दा उठ उड़िया है रणभूमि विच भी उत्थे कुछ सुझदा नहीं भी केड़ा अपना ते केड़ा बगाना रोलो गोलो बहु उआ पयो आपस मद खाप इना रौला गौला पिया उत्थे ते कई ता कहंदे तुरकां ने एक दूजे नूं आपस विच ही वड सुट्टिया ਇਹ ਸਮਝ ਕੇ ਵੀ ਆਹ ਅਜੀਤ ਸਿੰਘ ਆ ਗਿਆ ਬਾਬਾ ਅਜੀਤ ਸਿੰਘ ਜੀ ਇੰਨੇ ਬਿਜਲੀ ਵਾਂਗੂ ਜਾਂਦੇ ਫੁਰਤੀ ਦੇ ਨਾਲ ਵੀ ਉਹ ਹਨੇਰੇ ਜੇ ਵਿੱਚ ਕੁਝ ਨਜ਼ਰ ਨਾ ਆਵੇ ਮਿੱਟੀ ਘੱਟੇ 'ਚ ਉਹਨਾਂ ਆਖਿਆ ਉਹ ਅਜੀਤ ਸਿੰਘ ਆਉਂਦਾ ਅਤੇ ਇੱਦਾਂ ਜਾਣਦਿਆਂ ਆਪਸ ਵਿੱਚ ਇੱਕ ਦੂਜੇ ਨੂੰ ਵੱਢ ਸੁੱਟਿਆ ਕੱਟ ਸੁੱਟਿਆ ਇਹਨਾਂ ਤੁਰਕਾਂ ਨੇ ਕਈ ਸੋ ਤੁਰਕਨ ਮਾਰ ਤੈ ਸ਼੍ਰੀ ਅਜੀਤ ਸਿੰਘ ਸ਼ਹੀਦੀ ਲੀਨ ਇੱਕ ਨੂੰ ਨਹੀਂ ਦੋ ਨੂੰ ਨਹੀਂ ਸੈਂਕੜਿਆਂ ਨੂੰ ਮਾਰ ਕੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਨੇ ਰਣ ਤੱਤੇ ਦੇ ਵਿੱਚ ਸ਼ਹਾਦਤ ਦਾ ਜਾਮ ਪ੍ਰਾਪਤ ਕੀਤਾ ਇੱਕ ਅਨਵਰ ਖਾਨ ਪਠਾਨ ਨੂੰ ਮਾਰਦਿਆਂ ਹੋਇਆ ਤਿਮ ਮਗਰ ਜੁਝਾਰ ਸਿੰਘ ਜੀ ਪਰੇ ਉਹ ਸ਼ੇਰ ਜਿਮ ਚੀਨ ਆਪਣੇ ਵੱਡੇ ਵੀਰ ਨੂੰ ਜੂਝਦਿਆਂ ਵੇਖ ਕੇ ਪਿੱਛੋਂ ਛੋਟੇ ਵੀਰ ਦੇ ਮਨ 'ਚ ਵੀ ਰੀਝ ਆਈ ਚਿਹਰੇ 'ਤੇ ਦਾੜਾ ਨਹੀਂ ਆਇਆ ਹਾਲੇ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਇਹ ਵੀ ਜੰਗ ਦੇ ਮੈਦਾਨ 'ਚ ਬੱਬਰ ਸ਼ੇਰ ਵਾਂਗੂ ਆਏ ਗੱਜਣ ਲਈ ਚੋ ਪਈ ਦੇਖ ਪਾਈ ਦੁੱਖ ਸਹਿ ਸੋ ਨਾ ਗਏ ਵੱਡੇ ਭਰਾ ਨੂੰ ਸ਼ਹੀਦ ਹੁੰਦਿਆਂ ਵੇਖ ਕੇ ਇਹਨਾਂ ਅੰਦਰ ਚਾਅ ਵੀ ਆਇਆ ਅਤੇ ਰੋਸ ਵੀ ਆਇਆ ਕਿ ਜਿਨ੍ਹਾਂ ਮਲੇਛਾਂ ਨੇ ਮੇਰੇ ਵੀਰ ਨੂੰ ਸ਼ਹੀਦ ਕੀਤਾ ਇਹਨਾਂ ਮਲੇਛਾਂ ਨੂੰ ਮਾਰ ਘੱਤਾਂਗਾ ਫੜ ਖੰਡੇ ਸੋ ਮਗਰੇ ਤਾਏ ਬਾਬਾ ਅਜੀਤ ਸਿੰਘ ਦੇ ਪਿੱਛੇ ਪਿੱਛੇ ਹੀ ਬਾਬਾ ਜੁਝਾਰ ਸਿੰਘ ਜੀ ਵੀ ਤੇਗਾ ਲੈ ਕੇ ਜੰਗ ਦੇ ਮੈਦਾਨ 'ਚ ਜੂਝਣ ਲੱਗੇ ਅੱਲਾ ਯਾਰ ਖਾਂ ਯੋਗੀ ਲਿਖਦਾ ਕਹਿੰਦਾ ਇੱਦਾਂ ਜਾਪਦਾ ਕਿ ਗੁਰੂ ਕਲਗੀਧਰ ਜੀ ਦੇ ਕਮਰ ਕੱਸੇ ਦੇ ਵਿੱਚੋਂ ਇਹ ਨੀਮਚਾ ਨਿਕਲ ਕੇ ਆਇਆ ਹੈ
ये नीमचा लाए हैं गुरु जी की कमर से। नीमचा ना एक लम्मी तलवार हुंदी है, वो एदा करके थोड़ी जी हल्दी भी हुंदी है, वो नीमचा तलवार वो टुटदी नहीं है। आम करके तलवारां जे डांग सोटा लगे तो टुट जांदियां ने, नीमचा नहीं टुटदा। कहिंदे बाबा जुझार सिंह उस नीमचे तलवार वांगू ने जिहड़े जंग दे मैदान विच वैरियां नूं कटदे जा रहे, वढदे जा रहे ने। जाए पाई जिम शस्त्रन करे, कहिंदे जिवें वड्डा भरा लड़िया सी ना अजीत सिंह, उहदे तों दो रत्तियां वध बाबा जुझार सिंह जी लड़न दा यतन करदे वी मैं वड्डे वीर तों अगे वधां। ਇਦਾਂ ਦੇ ਚਾਹ ਦੇ ਨਾਲ ਲੜੇ ਹਨ। ਮਾਰੇ ਉਸੇ ਜੋ ਆਗੇ ਅਰੇ, ਜਿਹੜਾ ਅੱਗੇ ਆ ਕੇ ਅੜਿਆ ਬਾਬਾ ਜੁਝਾਰ ਸਿੰਘ ਜੀ ਨੇ ਮਾਰ ਕੇ ਵੱਢ ਕੇ ਕੱਟ ਕੇ ਜ਼ਮੀਨ ਤੇ ਸੁੱਟ ਦਿੱਤਾ। ਕਿਸੇ ਢਾਲ ਕਿਸ ਭਗੋਤੀ ਛੋਈ, ਕਿਸੇ ਦੇ ਮੂੰਹ ਤੇ ਢਾਲ ਮਾਰੀ, ਉਹਦੇ ਦੰਦ ਕੱਢ ਕੇ ਜ਼ਮੀਨ ਤੇ ਸੁੱਟ ਦਿੱਤੇ। ਕਿਸੇ ਨੂੰ ਭਗੌਤੀ ਛੁਆਈ, ਭਗੌਤੀ ਤਲਵਾਰ ਨੂੰ ਕਹਿੰਦੇ, ਛੁਆਈ ਮਤਲਬ ਮਾਰੀ, ਇੰਨੀ ਕੁ ਮਾਰੀ ਬਸ ਨਾਲ ਹੀ ਉਹਦੇ ਪ੍ਰਾਣ ਨਿਕਲ ਗਏ। ਜਿਸੇ ਛੂਈ ਉਸੇ ਕੱਟ ਕਰ ਗਈ, ਬਾਬਾ ਜੁਝਾਰ ਸਿੰਘ ਦੀ ਭਗਉਤੀ ਜਿਹਨੂੰ ਵੀ ਛੂਈ, ਭਾਵੇਂ ਥੋੜੀ ਜਿਹੀ ਛੂਈ ਹੋਵੇ, ਬਸ ਉਹਨੂੰ ਕੱਟ ਕੇ ਜ਼ਮੀਨ ਦੇ ਵਿੱਚ ਉਹਨੇ ਸੁੱਟ ਦਿੱਤਾ। ਸਨਮੁਖ ਉਨਕੇ ਅੜਿਓ ਨਾ ਕੋਈ, ਬਾਬਾ ਜੁਝਾਰ ਸਿੰਘ ਦੇ ਸਨਮੁਖ ਕੋਈ ਅੜ ਨਹੀਂ ਸਕਿਆ। ਵਿਦਵਾਨ ਤੇ ਮਹਾਤਮਾ ਕਹਿੰਦੇ ਆ ਤਕਰੀਬਨ 3 ਤੋਂ 4 ਕੋਹ ਤੱਕ ਵੈਰੀਆਂ ਦੇ ਘੇਰੇ ਨੂੰ ਚੀਰ ਕੇ ਬਾਬਾ ਜੁਝਾਰ ਸਿੰਘ ਜੀ ਗਏ, ਫਿਰ ਵਾਪਸ ਆਏ, ਪਰ ਉਹਨਾਂ ਦਾ ਅੱਗਾ ਉਹਨਾਂ ਦਾ ਰਸਤਾ ਕੋਈ ਵੈਰੀ ਨਹੀਂ ਰੋਕ ਸਕਿਆ। ਮਾਰ ਗਿਰਾਏ ਬੰਦੂਕਨ ਸੋਏ, ਅਖੀਰ ਨੂੰ ਵੈਰੀਆਂ ਨੇ ਅਨੇਕਾਂ ਬੰਦੂਕਾਂ ਚਲਾਈਆਂ, ਅਨੇਕਾਂ ਸ਼ਸਤਰ, ਅਨੇਕਾਂ ਤੀਰ ਚਲਾਏ। ਐਸੀ ਪਾਤ ਤੈਂ ਦੋਵੇਂ ਪਾਈ, ਔਰ ਇਸ ਤਰੀਕੇ ਨਾਲ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਵੀ ਸ਼ਹੀਦੀ ਪਾ ਗਏ, ਦੋਵੇਂ ਭਰਾਵਾਂ ਨੇ ਸ਼ਹੀਦੀ ਪ੍ਰਾਪਤ ਕਰ ਲਈ। ਸਾਤ ਪਠਾਣਨ ਸ਼ਹੀਦੀ ਪਾਈ, ਔਰ ਹਜ਼ਾਰਾਂ ਪਠਾਣਾਂ ਤੇ ਮੁਗਲਾਂ ਨੂੰ ਮਾਰ ਕੇ ਸ਼ਹੀਦੀ ਪ੍ਰਾਪਤ ਕੀਤੀ ਦੋਨਾਂ ਵੀਰਾਂ ਨੇ। 1760 ਸੰਮਤ 1762 ਬਿਕਰਮੀ ਔਰ 1705 ਈਸਵੀ ਵਿੱਚ ਜੰਗ ਹੋਇਆ। ਐਸੀ ਪਈ ਪਰ ਗੁਰ ਦੋ ਬਾਲ, ਕਹਿੰਦੇ ਇਸ ਤਰ੍ਹਾਂ ਗੁਰੂ ਕੇ ਬਾਲਾਂ ਨੇ, ਐ ਕੈਪਟਨ ਵਰੇ, ਗੁਰੂ ਕੇ ਬਾਲਾਂ ਨੇ, ਗੁਰੂ ਕੇ ਬੱਚਿਆਂ ਨੇ ਇਹੋ ਜਿਹੀ ਬਹਾਦਰੀ ਨਾਲ 17 ਸਾਲ ਤੇ 14 ਸਾਲ ਦੀ ਉਮਰ ਵਿੱਚ ਵੈਰੀਆਂ ਨਾਲ ਲੜ ਕੇ ਸ਼ਹੀਦੀ ਪ੍ਰਾਪਤ ਕੀਤੀ। ਤੇ ਤੂੰ ਕਹਿੰਦਾ ਸਾਡਾ ਇਹਨਾਂ ਮੁਗਲਾਂ ਦੇ ਨਾਲ ਕੋਈ ਸਾਂਝ ਹੈ, ਸਾਡੀ ਇਹਨਾਂ ਦੇ ਨਾਲ ਪਾਤਸ਼ਾਹੀ ਸਾਂਝ ਹੈ, ਸਾਡੇ ਤਾਂ ਮਹਾਰਾਜ ਜੀ ਦੇ ਬੱਚੇ ਕਲਗੀਧਰ ਦੇ ਲਾਲ ਉਹ ਬਾਲ ਉਮਰ ਦੇ ਵਿੱਚ ਲੜ ਕੇ ਸ਼ਹੀਦੀਆਂ ਪ੍ਰਾਪਤ ਕਰ ਰਹੇ ਨੇ। ਬਸ ਇੱਕ ਤੀਰਥ ਹੈ ਹਿੰਦ ਮੇ ਯਾਤਰਾ ਕੇ ਲੀਏ, ਕਟਾਏ ਬਾਪ ਨੇ ਬੇਟੇ ਜਹਾਂ ਖੁਦਾ ਕੇ ਲੀਏ। ਪੂਰੇ ਵਿਸ਼ਵ ਭਰ ਵਿੱਚ ਅਗਰ ਕੋਈ ਇੱਕ ਤੀਰਥ ਹੈ, ਪੂਰੇ ਵਿਸ਼ਵ ਭਰ ਵਿੱਚ ਇੱਕੋ ਇੱਕ ਕੋਈ ਤੀਰਥ ਹੈ, ਤਾਂ ਉਹ ਤੀਰਥ ਚਮਕੌਰ ਸਾਹਿਬ ਦੀ ਪਵਿੱਤਰ ਧਰਤੀ ਹੈ, ਜਿੱਥੇ ਖੁਦਾ ਦੇ ਨਾਂ 'ਤੇ, ਧਰਮ ਦੇ ਨਾਂ ਦੇ ਉੱਤੇ ਕਲਗੀਧਰ ਨੇ ਆਪਣੇ ਬੱਚੇ ਸ਼ਹੀਦ ਕਰਵਾਏ ਹਨ। ਮਹਾਰਾਜ ਗੁਰੂ ਕਲਗੀਧਰ ਦੇ ਐਸੇ ਫਰਜ਼ੰਦ ਲਖਤੇ ਜ਼ਿਗਰ ਸਹਿਬ ਬਾਬਾ ਅਜੀਤ ਸਿੰਘ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਦੀ ਸ਼ਹਾਦਤ ਨੂੰ ਕੋਟੀ ਕੋਟੀ ਪ੍ਰਣਾਮ ਹੈ। ਚਮਕੌਰ ਦੀ ਗੜੀ ਦਾ ਕੁਝ ਹੋਰ ਹਾਲ ਅੱਗੇ ਵਰਣਨ ਹੋ ਰਿਹਾ, ਉਹ ਕਥਾ ਆਪ ਜੀ ਅਗਲਿਆਂ ਪ੍ਰਸੰਗਾਂ ਵਿੱਚ ਸਰਵਣ ਕਰੋਗੇ, ਸਮੇਂ ਦੇ ਲਿਹਾਜ਼ ਨਾਲ ਸਮਾਪਤੀ ਹੈ। ਗੁਰੂ ਕਥਾ ਕਥਨ ਕਰਦਿਆਂ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਕਰਨੀ, ਅਰਦਾਸ ਕਰਨੀ ਸਤਿਗੁਰੂ ਜੀ ਗਾਂਹ ਵਾਸਤੇ ਸਦਬੁੱਧੀ ਸਮਰੱਥ ਪ੍ਰਦਾਨ ਕਰਨ। ਸਾਧ ਸੰਗਤ ਜੀ ਬੇਨਤੀ ਹੈ।